ਅੱਛਾ ਜੀ, ਅੱਜ ਨਾ ਅਸੀਂ ਬਣਾ ਰਹੇ ਹੈਗੇ ਆ ਜਿਹਨੂੰ ਕਹੀਦਾ ਹੈ ਸੁੰਡ, ਛਿੱਤ ਵੀ ਕਹਿੰਦੇ ਕਈ ਜਗ੍ਹਾ ਤੇ ਇਹਨੂੰ। ਇਹਦੇ ਵਿੱਚ ਅਸੀਂ ਲਿੱਤਾ ਹੋਇਆ ਲਸਣ ਤੇ ਪਿਆਜ਼ ਔਰ ਨਾਲ ਹੈਗੇ 2 ਟਮਾਟਰ, ਤੇ ਵਿੱਚ ਅਸੀਂ ਯੂਜ਼ ਕਰਾਂਗੇ ਸੁੱਕੀ ਹੋਈ ਜਿਹੜੀ ਅਦਰਕ ਨੂੰ ਸੁਕਾਇਆ ਹੁੰਦਾ ਜਿਹਨੂੰ ਸੁੰਡ ਕਹਿੰਦੇ ਆ, ਉਹ ਯੂਜ਼ ਕਰਾਂਗੇ। ਇਹ ਹੈਗੀ ਜੀ ਮੇਰੇ ਕੋਲ ਸੁੰਡ, ਇੱਕ ਘਰ ਦੀ ਬਣੀ ਹੋਈ ਹੈ, ਬੜੀ ਸਟਰੋਂਗ ਹੈ, ਬਹੁਤ ਜ਼ਿਆਦਾ। ਜਿਨ੍ਹਾਂ ਨੂੰ ਅੱਜ ਕੱਲ੍ਹ ਥੋੜਾ ਮੌਸਮ ਚੇਂਜ ਹੁੰਦਾ ਨਾ, ਸੀਂਡ ਦੀ ਸ਼ਿਕਾਇਤ ਹੋ ਜਾਂਦੀ ਹੈ, ਗਲਾ ਫੜਨਾ, ਖਾਰਿਸ਼, ਗਲੇ ਦੇ ਵਿੱਚ ਖਾਂਸੀ, ਤੇ ਉਹਨਾਂ ਲਈ ਬਹੁਤ ਵਧੀਆ ਹੈ। ਤੇ ਮੇਰਾ ਵੀ ਥੋੜਾ ਜਿਹਾ ਨੱਕ ਬੰਦ ਹੈ ਔਰ ਇਸ ਕਰਕੇ ਅੱਜ ਡਿਸਾਈਡ ਕੀਤਾ ਜੀ ਅੱਜ ਡਿਨਰ ਦੇ ਵਿੱਚ ਪਤਲੀ ਪਤਲੀ ਸੁੰਡ ਬਣੇਗੀ। ਤੇ ਆਪਾਂ ਇਹਨੂੰ ਹੁਣ ਬਣਾਉਣ ਦਾ ਤਰੀਕਾ ਦੱਸਦੇ ਆ। ਤਾਂ ਜਾਂ ਤਾਂ ਤੁਸੀਂ ਇਹਨੂੰ ਬਾਰੀਕ ਬਾਰੀਕ ਕੱਟ ਸਕਦੇ ਹੋ, ਅਗਰ ਬਾਰੀਕ ਨਹੀਂ ਕੱਟਣਾ ਤੇ ਤੁਸੀਂ ਇਹਨੂੰ ਮਿਕਸੀ ਦਾ ਜਿਹੜਾ ਸਭ ਤੋਂ ਛੋਟਾ ਜਾਰ ਹੈ ਨਾ ਉਹਦੇ ਵਿੱਚ ਪਾ ਕੇ ਇਹਨੂੰ ਹਲਕਾ ਜਿਹਾ ਔਨ ਆਫ ਕਰ ਦੇਣਾ ਹੈਗਾ। ਲਸਣ ਤੇ ਜਿਹੜੇ ਪਿਆਜ਼ ਹੈ ਨਾ ਇਹਨਾਂ ਨੂੰ ਅਸੀਂ ਦੋਨਾਂ ਨੂੰ ਇਕੱਠੇ ਪਾਵਾਂਗੇ, ਔਰ ਜਿਹੜੀ ਸਾਡੇ ਕੋਲ ਸੁੰਡ ਹੈ ਨਾ ਇਹਨੂੰ ਅਸੀਂ ਸੁੱਕਾ ਭੁੰਨਾਂਗੇ ਥੋੜਾ ਜਿਹਾ ਦੇਸੀ ਘਿਓ ਪਾ ਕੇ। ਤੇ ਪਹਿਲਾਂ ਆਪਾਂ ਇਹਨੂੰ ਮਸਾਲੇ ਨੂੰ ਤਿਆਰ ਕਰ ਲੈਂਦੇ। ਆ ਲਓ ਜੀ, ਹੁਣ ਅਸੀਂ ਸਭ ਤੋਂ ਪਹਿਲਾਂ ਇਹਨੂੰ ਥੋੜਾ ਜਿਹਾ ਗ੍ਰਾਈਂਡ ਕਰਨਾ ਹੈ। ਤੇ ਮਿਕਸੀ ਦੀ ਆਵਾਜ਼ ਨਾ ਕੰਨ ਖੋਲ ਕੇ ਧਿਆਨ ਦੇ ਨਾਲ ਸੁਣ ਲਈਓ ਕਿ ਕਿੰਨੀ ਕੁ ਤੇਜ਼ ਚੱਲਦੀ ਹੈ। ਹਲਕੀ ਜੀ ਚੱਲਣੀ ਆ, ਹਲਕੀ ਜੀ ਬੰਦ ਹੋਣੀ, ਲਗਾਤਾਰ ਨਹੀਂ ਚਲਾਣੀ, ਇਹਦਾ ਫਿਰ ਪੇਸਟ ਬਣ ਜਾਣਾ। ਅਸੀਂ ਪੇਸਟ ਨਹੀਂ ਬਣਾਉਣਾ ਹੈਗਾ। ਤੇ ਆਵਾਜ਼ ਨੂੰ ਨਾ ਜਰਾ ਸੁਣਨ ਦੀ ਕੋਸ਼ਿਸ਼ ਕਰਨਾ, ਠੀਕ ਹੈ। ਇਦਾਂ ਬਸ ਇੰਨਾ ਹੀ ਘੁਮਾਉਣਾ ਇਹਨੂੰ, ਆਪਾਂ ਜ਼ਿਆਦਾ ਨਹੀਂ ਘੁਮਾਉਣਾ, ਨਹੀਂ ਇਹਦਾ ਪੇਸਟ ਬਣ ਜਾਣਾ ਹੈਗਾ। ਦੇਖੋ ਜੀ, ਇਸ ਤਰ੍ਹਾਂ ਨਾਲ ਸਾਡਾ ਮਸਾਲਾ ਤਿਆਰ ਹੋਣਾ। ਹਲਕੇ ਜਿਹੇ ਦੇ ਵਿੱਚ ਕੀ ਹੈਗਾ, ਗ੍ਰੈਨੂਅਲ ਰਹਿਣੇ ਚਾਹੀਦੇ ਜੋ ਵੀ ਤੁਸੀਂ ਬਣਾ ਰਹੇ ਹੋ। ਉਹ ਇਸ ਕਰਕੇ ਕਿ ਤੁਹਾਨੂੰ ਇਹਦਾ ਜਰਾ ਚੰਗੀ ਤਰ੍ਹਾਂ ਨਾਲ ਟੇਸਟ ਆਵੇ। ਜਿੱਦਾਂ ਬਾਜ਼ਾਰਾਂ ਦਾ ਖਾਂਦੇ ਹੋ ਨਾ ਉਹਦਾ ਟੇਸਟ ਆਉਂਦਾ ਹੈ, ਆਹ ਬਹੁਤ ਵਧੀਆ ਬਣਿਆ। ਤੇ ਇਹ ਘਰ ਦੀ ਬਣੀ ਚੀਜ਼ ਨੂੰ ਖਾਣਾ ਜ਼ਰੂਰ ਹੈ ਤਾਂ ਕਿ ਤੁਹਾਡੀ ਜਿਹੜੀ ਥੋੜਾ ਜਿਹਾ ਦਿਮਾਗ ਦੇ ਵਿੱਚ ਸਰਦੀ ਬੈਠੀ ਹੋਈ ਹੈ ਨਾ ਉਹ ਨਿਕਲ ਜਾਵੇ। ਤੇ ਆਓ, ਪੈਨ ਅਸੀਂ ਰੱਖਤਾ ਹੈ ਜੀ ਗੈਸ ਦੇ ਉੱਤੇ। ਤੇ ਜਿਹੜੇ ਜਿਹੜੇ ਸਟੈਪ ਹੋ ਰਹੇ ਆ ਨਾ ਤੁਸੀਂ ਧਿਆਨ ਦੇ ਨਾਲ ਦੇਖ ਲੈਣੇ ਆ। ਘਿਓ ਅਸੀਂ ਪਾਤਾ ਹੈ ਜੀ, ਘਿਓ ਸਾਡਾ ਹੋ ਰਿਹਾ ਹੌਲੀ ਹੌਲੀ ਮੈਲਟ। ਤੇ ਫਸਟ ਆਫ ਆਲ ਇਹਦੇ ਵਿੱਚ ਆਪਾਂ ਯੂਜ਼ ਕਰਨੇ ਆ ਇਹੀ ਨਾਰਮਲੀ ਮਸਾਲੇ ਸਾਡੇ ਕੋਲ। ਥੋੜਾ ਜਿਹਾ ਜੀਰਾ ਪਾਵਾਂਗੇ, ਹਲਕਾ ਜਿਹਾ ਸਾਬਤ ਧਨੀਆ ਪਾਵਾਂਗੇ, ਤੇ ਨਾਲ ਅਸੀਂ ਪਾ ਦੇਣੀ ਹੈ ਜੀ ਸੁੰਡ ਆਹ ਵਾਲੀ। ਤੇ ਆਓ, ਲੋ ਜੀ, ਘਿਓ ਸਾਡਾ ਹੋ ਗਿਆ ਹੀਟ। ਤੇ ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣਾ ਸਾਬੁਤ ਜ਼ੀਰਾ, ਇਦਾਂ ਕ੍ਰਸ਼ ਕਰਕੇ, ਠੀਕ ਹੈ। ਥੋੜਾ ਜਿਹਾ ਲਵਾਂਗੇ ਅਸੀਂ ਜ਼ੀਰਾ, ਸਾਬੁਤ ਧਨੀਆ ਤਾਂ ਜ਼ੀਰਾ ਹੋ ਗਿਆ। ਤੇ ਨਾਲ ਹੁਣ ਅਸੀਂ ਜਿਹੜੀ ਸੁੰਡ ਪਾਣੀ ਹੈ ਨਾ ਉਹ ਤੁਸੀਂ ਉਸ ਹਿਸਾਬ ਨਾਲ ਪਾਇਓ ਜਿਹੜੀ ਤੁਸੀਂ ਬਰਦਾਸ਼ਤ ਕਰ ਸਕਦੇ ਹੋ। ਤੇ ਆਪਾਂ ਤਾਂ ਪਾਣੀ ਇਹਦੇ ਵਿੱਚ 2 ਚਮਚ ਭਰ ਕੇ, ਥੋੜਾ ਜਿਹਾ ਹੋਰ ਪਾ ਦੇਣੀ ਹੈ ਕਿਉਂਕਿ ਮੇਨ ਜਿਸ ਪਰਪਸ ਲਈ ਬਣ ਰਹੀ ਹੈ ਨਾ ਉਹ ਪਰਪਸ ਸਾਡਾ ਥੋੜਾ ਜਿਹਾ ਹੱਲ ਵੀ ਹੋਣਾ ਚਾਹੀਦਾ। ਨਾਲ ਅਸੀਂ ਇਹਦੇ 'ਤੇ ਪਾਤਾ ਹੈ ਜੀ ਪਿਆਜ਼ ਔਰ ਲਸਣ ਦਾ ਜਿਹੜਾ ਪੇਸਟ ਬਣਾਇਆ ਸੀ ਉਹ। ਇਹਨੂੰ ਅਸੀਂ ਅੱਛੀ ਤਰ੍ਹਾਂ ਨਾਲ ਸੌਟੇ ਕਰ ਲੈਣਾ, ਠੀਕ ਹੈ। ਔਰ ਅਗਰ ਤੁਹਾਨੂੰ ਲੱਗ ਰਿਹਾ ਇਹਦੇ ਵਿੱਚ ਥੋੜਾ ਬਹੁਤ ਘਿਓ ਘੱਟ ਵੱਧ ਤੇ ਤੁਸੀਂ ਪਾ ਸਕਦੇ ਹੋ, ਕੋਈ ਐਡੀ ਗੱਲ ਨਹੀਂ ਹੈ ਵੀ ਆਪਾਂ ਘਿਓ ਨਹੀਂ ਪਾਣਾ, ਰਾਈਟ। ਘਿਓ ਤੁਸੀਂ ਇਹਦੇ ਵਿੱਚ ਹੋਰ ਪਾ ਸਕਦੇ ਹੋ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਨਾਲ ਭੁੰਨਣਾ। ਹੁਣ ਇਹਦੇ 'ਚ ਵਾਰੀ ਆਏਗੀ ਜੀ ਟਮਾਟਰ ਦੀ। 2 ਟਮਾਟਰ ਅਸੀਂ ਰਫਲੀ ਕੱਟ ਕੇ ਰੱਖ ਲਏ ਆ, ਡਾਈਸ ਦੀ ਤਰ੍ਹਾਂ ਨਾਲ ਚੌਰਸ ਛੋਟੇ ਛੋਟੇ ਕੱਟ ਲਏ ਆ। ਤੇ ਅਗਰ ਇਹਦੇ ਵਿੱਚ ਨਾ ਤੁਸੀਂ ਵਧੀਆ ਕਲਰ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਅੱਧੀ ਬੀਟਰੂਟ ਵੀ ਪਾ ਸਕਦੇ ਹੋ। ਤੇ ਆਪਾਂ ਵੀ ਥੋੜੀ ਜਿਹੀ ਇਹਦੇ ਵਿੱਚ ਕਲਰ ਵਾਸਤੇ ਜਾਂ ਤੁਸੀਂ ਦੇਗੀ ਮਿਰਚ ਲੈ ਸਕਦੇ ਹੋ। ਤੇ ਮੇਰੇ ਕੋਲ ਇਹ ਨਾ ਬੀਟਰੂਟ ਵਾਲਾ ਓਨੀਅਨ ਪਿਆ ਹੋਇਆ, ਤੇ ਮੈਂ ਇਹਦੇ ਵਿੱਚੋਂ ਜੀ 2 ਪੀਸ ਜਿਹੜੇ ਹੈਗੇ ਆ ਬੀਟਰੂਟ ਦੇ ਇਹਦੇ ਵਿੱਚ ਪਾਵਾਂਗੀ ਤਾਂ ਕਿ ਥੋੜਾ ਜਿਹਾ ਜਿਹੜਾ ਇਹਦਾ ਕਲਰ ਹੈ ਨਾ ਸਬਜ਼ੀ ਦਾ ਚਮਕ ਜੇ ਵਾਲਾ ਮਿਲੇ। ਹਾਏ ਬੀਟਰੂਟ ਕਿੱਥੇ ਚਲੀ ਗਈ। ਇਹ ਬੜੇ ਲੱਭਣ ਤੋਂ ਬਾਅਦ ਨਾ ਇੱਕ ਛੋਟਾ ਜਿਹਾ ਪੀਸ ਬੀਟਰੂਟ ਦਾ ਮਿਲਿਆ ਤੇ ਮੈਂ ਇਹਦੇ ਵਿੱਚ ਪਾ ਦੇਣਾ। ਇਹਦੇ ਨਾਲ ਨਾ ਇਹਦਾ ਕਲਰ ਜਿਹੜਾ ਨਾ ਲਾਜਵਾਬ ਆਏਗਾ। ਤੇ ਅਸੀਂ ਇਹਨੂੰ ਕਰਦੇ ਹਾਂ ਜੀ ਥੋੜਾ ਜਿਹਾ। ਆਹ ਦੇਖੋ, ਜਿਹੜਾ ਮੇਰੇ ਟਮਾਟਰ ਹੈ ਨਾ ਇਹ ਚੰਗੀ ਤਰ੍ਹਾਂ ਨਾਲ ਪਿਸ ਗਏ ਆ। ਅਗਰ ਤੁਸੀਂ ਇਹ 'ਚ ਦੇਗੀ ਮਿਰਚ ਪਾਉਣਾ ਚਾਹੁੰਦੇ ਹੋ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਪਾ ਸਕਦੇ ਹੋ। ਤੇ ਕਿਉਂਕਿ ਸੁੰਡ ਦੇ ਵਿੱਚ ਨਾ ਆਪਣੀ ਇੱਕ ਕੜਕਤਨ ਹੁੰਦੀ ਹੈ
तद करके ਆਪਾਂ ਦੇਗੀ ਮਿਰਚ ਨੂੰ ਥੋੜਾ ਜਿਹਾ ਅਵੋਇਡ ਕਰਨਾ, ਨਹੀਂ ਬਹੁਤ ਤਿੱਖੀ ਬਣੇਗੀ ਤਾਂ ਜ਼ੁਕਾਮ ਕੱਢਦੇ ਕੋਈ ਹੋਰ ਪ੍ਰੋਬਲਮ 'ਚ ਨਾ ਪੈ ਜਾਈਓ। ਸਵੇਰੇ ਜ਼ਿਆਦਾ ਮੁਸ਼ਕਿਲ ਹੋਏਗੀ, ਜ਼ਿਆਦਾ ਸੁੰਡ ਤੇਜ਼ ਖਾ ਲਿੱਤੀ ਤਾਂ। ਠੀਕ ਹੈ। ਤੇ ਥੋੜੀ ਇਹਦੇ 'ਚ ਅਸੀਂ ਪਾਵਾਂਗੇ ਜੀ ਕਸੂਰੀ ਮੇਥੀ। ਇਹਦਾ ਨਾ ਇਹਦੇ ਵਿੱਚ ਟੇਸਟ ਬੜਾ ਅੱਛਾ ਆਏਗਾ। ਇਹ ਨਾਲ ਹੀ ਇਹਦੇ ਭੁੱਜ ਜਾਏਗੀ। ਠੀਕ ਹੈ। ਇਹਨੂੰ ਆਪਾਂ ਥੋੜਾ ਜਿਹਾ ਸੌਟੇ ਕਰ ਦੇਣਾ ਔਰ ਇਹਦੀ ਜਿਹੜੀ ਸੇਕ ਹੈ ਨਾ ਉਹ ਆਪਾਂ ਸਿਮ ਹੀ ਰੱਖਣਾ, ਜ਼ਿਆਦਾ ਤੇਜ਼ ਨਹੀਂ ਕਰਨਾ ਕਿਉਂਕਿ ਸੜ ਜਾਣਾ ਹੈ ਤੇ ਫਿਰ ਇਹਦਾ ਕੋਈ ਟੇਸਟ ਨਹੀਂ ਆਉਣਾ। ਇਹਦਾ ਇੱਕ ਜਿਹੜਾ ਮਖਮਲੀ ਜਿਹਾ ਟੈਕਸਚਰ ਹੈ ਨਾ ਮੂੰਹ ਦੇ ਵਿੱਚ, ਉਹ ਜ਼ਰੂਰ ਆਉਣਾ ਚਾਹੀਦਾ। ਤੇ ਹੌਲੀ ਹੌਲੀ ਸਾਡੀ ਭੁੱਜ ਰਹੀ। ਇਹਨੂੰ ਬਣਾਉਣ ਵਾਸਤੇ ਜਿਹੜਾ ਵੀ ਤੁਸੀਂ ਕੋਈ ਬਰਤਨ ਲੈਣਾ ਨਾ ਥੋੜਾ ਭਾਰੇ ਪੈਂਦੇ ਦਾ ਲਈਓ, ਮਤਲਬ ਉਹਦਾ ਤਲਾ ਜਿਹੜਾ ਥੋੜਾ ਭਾਰੀ ਹੋਣਾ ਚਾਹੀਦਾ। ਆ ਦੇਖੋ ਬੀਟਰੂਟ ਕੀਤਾ ਨਾ ਤਾਂ ਉਹਦੇ ਨਾਲ ਸਾਰੇ ਹੱਥ ਲਾਲ ਹੋ ਗਏ। ਤੇ ਮਸਾਲਾ ਤੁਸੀਂ ਦੇਖ ਰਹੇ ਹੋ ਆਲਮੋਸਟ ਹੋ ਗਿਆ ਸਾਡਾ ਡਨ। ਹੁਣ ਇਹਦੇ ਵਿੱਚ ਅਸੀਂ ਕੀ ਪਾਵਾਂਗੇ, ਨਮਕ ਅਕੋਰਡਿੰਗ ਟੂ ਯਰ ਟੇਸਟ ਤੇ ਥੋੜੀ ਜਿਹੀ ਹਲਦੀ। ਇਹਨੂੰ ਸੋਹਣਾ ਜਿਹਾ ਵਧੀਆ ਕਲਰ ਦੇਣ ਵਾਸਤੇ, ਹੋਰ ਆਪਾਂ ਇਹਦੇ ਵਿੱਚ ਕੋਈ ਐਕਸਟਰਾ ਚੀਜ਼ ਨਹੀਂ ਪਾਣੀ ਹੈ। ਤੇ ਆ ਦੇਖੋ ਹਲਕਾ ਜਿਹਾ ਨੂੰ ਚਲਾ ਲਵਾਂਗੇ। ਹਲਦੀ ਸਾਡੀ ਭੁੱਜ ਗਈ ਹੈ ਅੱਛੀ ਤਰ੍ਹਾਂ ਨਾਲ। ਤੇ ਹੁਣ ਅਸੀਂ ਇਹਦੇ ਵਿੱਚ ਸੁੱਟ ਦੇਣਾ ਹੈ ਆ ਜਿਹੜਾ ਪੇਸਟ ਬਣਾਇਆ ਹੋਇਆ। ਆਲੂ ਥੋੜਾ ਜਿਹਾ ਸੁੱਟਣ ਵੇਲੇ ਮੈਨੂੰ ਲੱਗਦਾ ਪ੍ਰੋਬਲਮ ਲੱਗ ਰਹੀ ਹੈ, ਦਿਖ ਨਹੀਂ ਰਿਹਾ ਹੋਣਾ ਪ੍ਰੋਪਰ। ਆਲੂ ਆ ਬੀਟਰੂਟ ਆ ਗਈ ਜੀ, ਫਿਰ ਟਮਾਟੋ, ਰਾਈਟ। ਇਹਨੂੰ ਅਸੀਂ ਅੱਛੀ ਤਰ੍ਹਾਂ ਦੇ ਨਾਲ ਸੌਟੇ ਕਰ ਲੈਣਾ। ਇਹ ਮੈਂ ਜਿਹੜੇ ਥੋੜੇ ਜਿਹੇ ਜਿੱਦਾਂ ਓਨੀਅਨ ਹੈਗੇ ਆ ਇਹਦੇ ਵਿੱਚ ਕੱਟੇ ਹੋਏ ਆ ਤੇ ਨਾਲ ਪਾਇਆ ਹੋਇਆ ਹੈ ਜੀ ਬੀਟਰੂਟ। ਇਹਨੂੰ ਐਜ਼ ਏ ਸੈਲਡ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਬੱਚੇ ਨਹੀਂ ਖਾਂਦੇ ਨਾ, ਪਰ ਆਹ ਵਾਲਾ ਜਿਹੜਾ ਕਲਰ ਹੈ ਨਾ ਇਹਨੂੰ ਦੇਖ ਕੇ ਵਾਕਈ ਬੱਚੇ ਖਾਣਗੇ। ਬਹੁਤ ਹੀ ਵਧੀਆ ਕਲਰ ਆਉਂਦਾ ਹੈ ਔਰ ਰਾਈਸ ਨਾਲ, ਚਪਾਤੀ ਨਾਲ, ਪਰੌਂਠੀ ਨਾਲ ਬੜਾ ਵਧੀਆ ਲੱਗਦਾ ਹੈ। ਤਾਂ ਆਪਾਂ ਇਹਨੂੰ ਜਿਹੜਾ ਹੈਗਾ ਕੱਟ ਕੇ ਇਕੱਠਾ ਹੀ ਪਾ ਲਿੱਤਾ ਹੋਇਆ ਔਰ ਧੁੱਪੇ ਵੀ ਰੱਖਣ ਦੀ ਲੋੜ ਨਹੀਂ ਹੈ। ਇਹਨੇ ਜਿਹੜਾ ਆਪਣਾ ਕਲਰ ਹੈ ਬੀਟਰੂਟ ਨੇ ਉਹਨੇ ਦੇ ਜਾਣਾ ਕਲਰ। ਤੇ ਇਹਨੂੰ ਅਸੀਂ ਯੂਜ਼ ਕਰ ਸਕਦੇ ਹਾਂ ਔਰ ਇਹ ਤੁਹਾਡੇ ਵਾਸਤੇ ਬਹੁਤ ਵਧੀਆ ਹੈ, ਅੱਖਾਂ ਲਈ ਵਧੀਆ, ਬਲੱਡ ਲਈ ਬੜਾ ਅੱਛਾ ਹੈਗਾ। ਤੇ ਕੋਸ਼ਿਸ਼ ਕਰੋ ਇਹਨੂੰ ਬਣਾ ਕੇ ਸਰਦੀਆਂ ਰੱਖ ਲਓ ਕਿਉਂਕਿ ਅੱਜ ਕੱਲ੍ਹ ਬੀਟਰੂਟ ਕਾफ़ੀ ਜ਼ਿਆਦਾ ਆਇਆ ਹੋਇਆ ਹੈ ਨਾ, ਤੇ ਇਹਨੂੰ ਰੱਖੋ ਜ਼ਰੂਰ ਬਣਾ ਕੇ। ਤੇ ਆਹ ਦੇਖੋ ਸਾਡਾ ਜਿਹੜਾ ਹੈਗਾ ਮਸਾਲਾ ਨਾ ਤਕਰੀਬਨ ਭੁੱਜ ਚੁੱਕਿਆ। ਤਾਂ ਅਸੀਂ ਇਹਨੂੰ ਥੋੜਾ ਜਿਹਾ ਸੌਫਟ ਕਰਨਾ ਹੈ। ਉਹਦੇ ਵਾਸਤੇ ਅਸੀਂ ਜਿਹਦੇ ਵਿੱਚ ਟਮਾਟਰ ਨੂੰ ਬਲੈਂਡ ਕੀਤਾ ਸੀ ਨਾ ਮਿਕਸਰ ਦੇ ਵਿੱਚ, ਥੋੜਾ ਜਿਹਾ ਪਾਣੀ ਪਾ ਕੇ ਤੇ ਵਾਲੇ ਮਿਕਸਰ ਦੇ ਵਿੱਚ ਅਸੀਂ ਪਾ ਲਵਾਂਗੇ। ਤੇ ਥੋੜੀ ਦੇਰ ਆਪਾਂ ਇਹਨੂੰ ਢੱਕ ਕੇ ਪਕਾਉਣਾ ਹੈ। ਸੇਕ ਥੋੜਾ ਜਿਹਾ ਇਹਦਾ ਸਿਮ ਕਰ ਦੇਈਏ, ਇਹ ਬਿਲਕੁਲ ਸਿਮ। ਆ ਦੇਖੋ ਇੰਨੇ ਸੇਕ ਦੇ ਉੱਤੇ ਇਹਨੂੰ ਰੱਖਣਾ ਤੇ ਆਪਾਂ ਇਹਨੂੰ ਥੋੜਾ ਜਿਹਾ ਢੱਕ ਕੇ ਪਕਾਵਾਂਗੇ। ਤੇ ਸਾਡੀ ਜਿਹੜੀ ਸਬਜ਼ੀ ਕਹਿ ਲਓ, ਇਹਨੂੰ ਸੁੰਡ ਦੀ ਤਰੀ ਕਹਿ ਲਓ, ਇਹ ਹੋ ਗਈ ਹੈ ਜੀ ਆਲਮੋਸਟ ਡਨ। ਤੇ ਤੁਸੀਂ ਇਹਦਾ ਕਲਰ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ। ਤੇ ਹੁਣ ਇਹਦੇ ਵਿੱਚ ਅਸੀਂ ਥੋੜੀ ਜਿਹੀ ਪਾਣੀ ਹੈ ਗ੍ਰੇਵੀ ਮੀਨਸ ਕਿ ਇਹਦੇ ਵਿੱਚ ਥੋੜਾ ਜਿਹਾ ਅਸੀਂ ਪਾਣੀ ਪਾ ਕੇ ਨਾ ਇਹਨੂੰ ਥੋੜਾ ਜਿਹਾ ਰਸ ਮਿਸਾ ਜਿਹਾ ਕਰਨਾ ਤਾਂ ਕਿ ਆਰਾਮ ਦੇ ਨਾਲ ਆਪਾਂ ਰੋਟੀ ਖਾ ਸਕੀਏ। ਠੀਕ ਹੈ। ਤੇ ਆ ਦੇਖ ਰਹੇ ਹੋ ਤੁਸੀਂ। ਤੇ ਇਹਦੇ ਵਿੱਚ ਜਿਹੜੇ ਨੌਨ ਵੈਜ ਖਾ ਲੈਂਦੇ ਆ ਨਾ ਉਹ ਐਗ ਬੋਇਲ ਕਰਕੇ ਪਾ ਸਕਦੇ ਆ, ਤੇ ਜਿਹੜੇ ਵਿਚਾਰੇ ਵੈਜੀਟੇਰੀਅਨ ਹੈ ਉਹ ਇਹਦੇ ਵਿੱਚ ਬੋਇਲ ਕਰਕੇ ਸ਼ੈਲੋ ਫਰਾਈ ਕਰਕੇ ਆਲੂ ਪਾ ਸਕਦੇ ਆ ਤੇ ਬੜਾ ਟੇਸਟੀ ਲੱਗਦਾ। ਤੇ ਹੁਣ ਸਾਡੇ ਕੋਲ ਆ ਦੇਖੋ ਥੋੜਾ ਜਿਹਾ ਇਹਦੇ 'ਚ ਪਾਵਾਂਗੇ ਅਸੀਂ ਪਾਣੀ ਤਾਂ ਕਿ ਇਹਦੀ ਜਿਹੜੀ ਇਕੁਅਲ ਇਹਦੀ ਥੋੜੀ ਜਿਹੀ ਗ੍ਰੇਵੀ ਬਣ ਜਾਏਗੀ। ਤੇ ਆਲਮੋਸਟ ਇਹ ਸਾਡੀ ਜਿਹੜੀ ਸੁੰਡ ਦੀ ਤਰੀ ਹੈ ਨਾ ਇਹ ਹੋ ਗਈ ਹੈ ਡਨ। ਅੱਛਾ, ਕੁਝ ਲੋਕ ਨਾ ਇਹਦੇ ਵਿੱਚ ਥੋੜਾ ਜਿਹਾ ਜਿਸ ਤਰ੍ਹਾਂ ਅਗਰ ਤੇਜ਼ ਹੋ ਜਾਂਦੀ ਹੈ ਨਾ ਸੁੰਡ ਜਾਂ ਮਿਰਚਾਂ ਤੇ ਇਹਦੇ ਵਿੱਚ ਥੋੜਾ ਦਹੀਂ ਵੀ ਪਾ ਦਿੰਦੇ ਆ ਔਰ ਕੁਝ ਲੋਕ ਪਾ ਦਿੰਦੇ ਆ ਇਹਦੇ ਵਿੱਚ ਦੁੱਧ। ਤੇ ਸਾਡੇ ਕੋਲ ਵੈਸੇ ਤਾਂ ਬਿਲਕੁਲ ਵਧੀਆ ਟੇਸਟ ਬਣਿਆ ਹੋਇਆ, ਕੋਈ ਮਿਰਚ ਤੇਜ਼ ਨਹੀਂ, ਕੋਈ ਸੁੰਡ ਤੇਜ਼ ਨਹੀਂ ਹੈ। ਪਰ ਫਿਰ ਵੀ ਇਹਦਾ ਨਾ ਅਗਰ ਤੁਸੀਂ ਥੋੜਾ ਜਿਹਾ ਟੇਸਟ ਇਨਹਾਂਸ ਕਰਨਾ ਚਾਹੁੰਦੇ ਹੋ ਨਾ ਤੇ ਤੁਸੀਂ ਇਹਦੇ 'ਚ ਮਾੜਾ ਜਿਹਾ ਦੁੱਧ ਸਿੱਟ ਸਕਦੇ ਹੋ। ਤੇ ਆਪਣੀ ਤਾਂ ਇਹ ਇਦਾਂ ਹੀ ਡਨ ਹੈ।
ਤੇ ਬੜੀ ਟੇਸਟੀ ਲੱਗੇਗੀ ਜੀ ਸੁੱਕੇ ਫੁਲਕੇ ਨਾਲ। ਆਪਾਂ ਫੁਲਕਾ ਚੋਪੜ ਕੇ ਨਹੀਂ ਖਾਣਾ ਕਿਉਂਕਿ ਇਹਦੇ ਵਿੱਚ ਅਸੀਂ ਦੇਸੀ ਘੀ ਦੇ ਵਿੱਚ ਇਹਦੀ ਗ੍ਰੇਵੀ ਨੂੰ ਭੁੰਨਿਆ ਹੋਇਆ, ਠੀਕ ਹੈ। ਤੇ ਮੈਂ ਤੁਹਾਨੂੰ ਇੱਕ ਵਾਰੀ ਚੈੱਕ ਕਰਵਾਉਂਦੀ ਹਾਂ ਤੇ ਤੁਸੀਂ ਦੇਖ ਸਕਦੇ ਹੋ ਜੀ ਗ੍ਰੇਵੀ ਇਸ ਤਰ੍ਹਾਂ ਦੀ ਬਣਦੀ ਹੈ। ਬੜਾ ਸੋਹਣਾ ਟੇਸਟ ਆਇਆ ਔਰ ਥਿਕਨੈਸ ਵੀ ਇਹਦੀ ਬਿਲਕੁਲ ਵਧੀਆ ਆ, ਬੁਰਕੀ ਦੇ ਵਿੱਚ ਆ ਸਕਦੀ ਹੈ। ਇਹ ਟੇਸਟ ਦਾ ਜਿੱਥੇ ਤੱਕ ਹਿਸਾਬ ਹੈ ਤੇ ਮੈਂ ਤੁਹਾਨੂੰ ਇਹਦਾ ਥੋੜਾ ਜਿਹਾ ਟੇਸਟ ਕਰਕੇ ਯੰਮੀ, ਬਹੁਤ ਵਧੀਆ ਟੇਸਟ ਆਇਆ। ਤੇ ਸਿਆਲਾਂ ਦੇ ਵਿੱਚ ਜ਼ਰੂਰ ਬਣਾਓ ਤੇ ਖਾਓ। ਤੇ ਆਪਾਂ ਨਾ ਇਹਦੇ ਵਿੱਚ ਥੋੜਾ ਜਿਹਾ ਤੁਹਾਨੂੰ ਦੱਸ ਦਿੰਦੇ, ਤੁਸੀਂ ਕਹਿਣਾ ਵਰਗਲੀ ਕਿਹਾ ਕਿ ਇਹ 'ਚ ਦੁੱਧ ਸਿੱਟ ਸਕਦੇ ਆ ਜਾਂ ਇਹਦੇ ਵਿੱਚ ਦਹੀਂ ਪਾ ਸਕਦੇ ਆ, ਤੁਸੀਂ ਮਲਾਈ ਵੀ ਪਾ ਸਕਦੇ ਹੋ। ਥੋੜਾ ਜਿਹਾ ਜਿਹੜਾ ਇਹਦਾ ਟੇਸਟ ਹੈ ਨਾ ਉਹ ਵਧੀਆ ਆਏਗਾ ਤਾਂ ਆਪਾਂ ਇਹਦੇ ਵਿੱਚ ਦੁੱਧ ਪਾ ਦਿੰਦੇ ਆ ਥੋੜਾ ਜਿਹਾ, ਠੀਕ ਹੈ। ਵਿੱਚ ਨਾ ਕਈ ਆਵਾਜ਼ਾਂ ਆ ਰਹੀਆਂ, ਥੋੜਾ ਜਿਹਾ ਤੁਹਾਨੂੰ ਆਵਾਜ਼ਾਂ ਨੂੰ ਅਵੋਇਡ ਕਰਨਾ ਪੈਣਾ। ਚਲੋ ਜੀ ਗ੍ਰੇਵੀ ਸਾਡੀ ਆਲਮੋਸਟ ਹੋ ਗਈ ਡਨ। ਤੇ ਇਹਦੇ 'ਚ ਮੈਂ ਤੁਹਾਨੂੰ ਨਾ ਦੁੱਧ ਪਾ ਕੇ ਦੱਸਦੀ ਹਾਂ ਔਰ ਤੁਸੀਂ ਇਹਦਾ ਕਲਰ ਚੈੱਕ ਕਰਨਾ, ਇੰਨਾ ਵਧੀਆ ਕਲਰ ਆਏਗਾ ਨਾ ਕਿ ਦੇਖਦੇ ਹੀ ਦਿਲ ਕਰੇਗਾ ਕਿ ਫਟਾਫਟ ਖਾ ਲਈਏ। ਤੇ ਆ ਲਓ ਜੀ, ਇਹਦੇ 'ਚ ਪਾਤਾ ਅਸੀਂ ਥੋੜਾ ਦੁੱਧ ਔਰ ਇਹਨੂੰ ਅੱਛੀ ਤਰ੍ਹਾਂ ਦੇ ਨਾਲ ਨਾ ਅਸੀਂ ਹਿਲਾ ਲੈਣਾ। ਥੋੜੀ ਜਿਹੀ ਮੇਰੀ ਆਵਾਜ਼ ਵੀ ਇਦਾਂ ਦੀ ਹੋਈ ਹੈ, ਜ਼ੁਕਾਮ ਨੇ ਨੱਕ ਨਾਲ ਬੰਦ ਕੀਤਾ ਹੋਇਆ ਹੈ ਔਰ ਗਲੇ ਦੇ ਵਿੱਚ ਖਾਰਿਸ਼। ਇਹ ਮੌਸਮ ਦੀ ਮਾਰ ਹੈ ਜੀ, ਇਹ ਸਾਰਿਆਂ ਤੇ ਵਾਰੀ ਆਣੀ, ਜਿੰਨਾ ਮਰਜ਼ੀ ਬਚ ਲਓ। ਮੈਂ ਵੀ ਬਹੁਤ ਬਚ ਰਹੀ ਸੀਗੀ ਪਰ ਮੇਰੀ ਵੀ ਵਾਰੀ ਆ ਗਈ। ਤੇ ਆਪਣੀ ਆਪਣੀ ਵਾਰੀ ਵਾਸਤੇ ਤਿਆਰ ਰਹੀਓ, ਚਾਹੇ ਤੁਸੀਂ ਪਹਿਲਾਂ ਪ੍ਰੀਕਾਸ਼ਨ ਲੈ ਲਓ ਪਰ ਇਹ ਸਰਦੀ ਨੇ ਤੁਹਾਨੂੰ ਤੋਹਫਾ ਦੇ ਕੇ ਹੀ ਜਾਣਾ। ਤੇ ਆ ਲਓ ਜੀ, ਸਬਜ਼ੀ ਹੋ ਗਈ ਸਾਡੀ ਡਨ। ਇਹਨੂੰ ਕਰਾਂਗੇ ਅਸੀਂ ਬੰਦ ਔਰ ਢੱਕ ਕੇ ਰੱਖ ਦੇਵਾਂਗੇ। ਤੇ ਹੁਣ ਬਣਾਵਾਂਗੇ ਚਪਾਤੀ ਤੇ ਉਹਦੇ ਨਾਲ ਕਰਾਂਗੇ ਇਹਨੂੰ ਸਰਵ।